ਸਾਡੇ ਕੋਲ ਅੱਜ ਦਲ ਪੰਥ ਦੇ ਵਿੱਚੋਂ ਪੇਸ਼ੈਂਟ ਪਹੁੰਚੇ ਨੇ, ਸਰਵਾਈਕਲ ਦੀ ਪ੍ਰੋਬਲਮ ਹੈ ਤੇ ਆਪਾਂ ਸਰਵਾਈਕਲ ਠੀਕ ਕਰਨ ਲੱਗੇ ਹਾਂ ਜੀ। ਦੇਖੋ ਲੂਜ਼ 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 ਕਿਵੇਂ ਲੱਗਾ ਤੁਹਾਨੂੰ? ਨਾਂਦੇ ਆਦੇ ਦੂਜੇ ਬੰਦੇ ਪੇਨ ਕਿਵੇਂ ਘਟ ਗਈ? ਹੁਣ ਅੱਧੀ ਘਟ ਗਈ ਹੈ। ਬਹੁਤ ਜ਼ਿਆਦਾ ਮੋਢੇ ਮਾਡੇ ਹੌਲੇ ਹੋ ਗਏ। ਛੱਡੋ, ਲੂਜ਼ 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 ਠੀਕ ਹੈ। ਹੁਣ ਚੈੱਕ ਕਰਨ ਦਿਓ, ਹੈਗੀ ਪੇਨ ਕਿਤੇ? ਹੈ ਕਿਤੇ? ਨਾ ਬਸ